ਇਹਸਾਨ ਬਾਜਵਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹਸਾਨ ਬਾਜਵਾ ਪੰਜਾਬ ਦੇ ਖੈਰ ਖਵਾਹ ਨੇ। ਇਹ ਉਹਨਾਂ ਵੇਲਿਆਂ ਨੂੰ ਚੇਤੇ ਕਰਦੇ ਨੇ ਜਦੋਂ ਪੰਜਾਬ ਦੀ ਹਿੱਕ ਤੇ ਲਕੀਰ ਵੱਜ ਕੇ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ, ਜਦੋਂ ਉਸ ਲੀਰੋ ਲੀਰ ਹੋਏ ਪੰਜਾਬ ਦੇ ਵਿੱਚੋਂ ਗੱਡੀਆਂ ਤੇ ਚੜੇ ਲੋਕਾਂ ਦੀਆਂ ਲਾਸ਼ਾਂ ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਪਹੁੰਚੀਆਂ ਸੀ। ਕਹਿੰਦੇ ਨੇ ਰੋਏ ਤੁਸੀਂ ਵੀ ਹੋ ਤੇ ਰੋਏ ਅਸੀਂ ਵੀ ਹਾਂ ਤੇ ਅੱਜ ਤੱਕ ਰੋਈ ਜਾਂਦੇ ਹਾਂ। ਪੌਣੀ ਸਦੀ ਲੰਘ ਗਈ ਹੈ, ਉਹਨਾਂ ਵੇਲਿਆਂ ਨੂੰ ਹੁਣੇ ਬੈਠੇ ਯਾਦ ਵੀ ਕਰ ਰਹੇ ਸਨ। ਇਹਸਾਨ ਬਾਜਵਾ ਜੀ ਇਹਨਾਂ ਯਾਦਾਂ ਨੂੰ ਜਿਹੜੀਆਂ ਕਿ ਉਹਨਾਂ ਲੰਘੇ ਵੇਲਿਆਂ ਦੀਆਂ ਖੂਨੀ ਵੇਲਿਆਂ ਦੀਆਂ ਯਾਦਾਂ ਨੇ ਤੁਹਾਡੇ ਤੱਕ ਕਿਹਨੇ ਪਹੁੰਚਾਇਆ ਤੇ ਕਿਸ ਤਰ੍ਹਾਂ ਪਹੁੰਚੀ? ਹਾਂਜੀ, ਮੈਂ ਜਾਮਾ ਜੀ 1950 ਦਾ 24 ਜੁਲਾਈ ਨਵੀਂ ਸੌਣ ਮੰਗਲਵਾਰ ਦੇ ਦਿਹਾੜੇ ਦਾ, ਤੇ ਮੈਂ ਆਪਣੇ ਮੇਰੇ ਜਿਹੜੇ ਪਿਤਾ ਜੀ ਸੀ, ਅੱਬਾ ਜੀ ਸੀ, ਬਾਪੂ ਜੀ, ਉਹ ਬੜੇ ਇਸ ਮਾਮਲੇ 'ਚ ਨਾ ਬਹੁਤ ਜ਼ਿਆਦਾ, ਜਿੰਨੀ ਜ਼ਰਾ ਕੁ ਗੱਲ ਹੋਣੀ ਤੇ ਉਹਨਾਂ ਨੇ ਰੋਣ ਡੈ ਪੈਣਾ ਉੱਚੀ ਉੱਚੀ। ਉਹਦੀ ਵਜ੍ਹਾ ਸੀ ਕਿ ਆਲੇ ਦੁਆਲੇ ਦੇ ਪਿੰਡਾਂ ਵਿੱਚ ਉਹਨਾਂ ਦੀਆਂ ਸਾਂਝਾਂ ਜਿਹੜੀਆਂ ਸਨ ਸਾਰੇ ਸਿੱਖਾਂ ਜੱਟਾਂ ਨਾਲ, ਹੈਂਜੀ, ਇੱਥੇ ਲਾਗੇ ਸ਼ਮੀਰਪੁਰ ਪਿੰਡ ਏ, ਉੱਥੋਂ ਦੇ ਸੋਈ ਜੱਟ ਸਨ, ਉੱਥੇ ਅੱਬਾ ਜੀ ਵਿਆਹੇ ਸਨ ਤੇ ਉਹ ਫਿਰ ਸਰਗੋਧੇ ਟੁਰ ਗਏ, ਤੇ ਜੈਦਵਾਲੀ ਨਾਲ ਸਾਡੇ ਪਿੰਡ ਸੀ, ਉਹ ਅੱਜ ਕੱਲ੍ਹ ਉੱਥੇ ਨਾ ਚਾਨ ਚੱਕ ਕੈਥਲ ਦੇ ਵਿੱਚ ਇੱਕ ਪਿੰਡ ਏ, ਉੱਥੇ ਚਲੇ ਗਏ ਨੇ, ਉਹ ਬਾਜਵੇ ਸਨ। ਤੇ ਇਹਨਾਂ ਦੇ ਨਾਲ ਜਿਹੜੀ ਸੀ ਨਾ ਮਿਲ ਵਰਤਨ ਇੰਨਾ ਜ਼ਿਆਦਾ ਸੀ, ਵਿਆਹਾਂ ਸ਼ਾਦੀਆਂ ਤੇ ਇੱਕ ਦੂਜੇ ਨੂੰ ਨਿਉਂਦਰਾ ਭਾਂਜੀ ਲੈਣਾ, ਤੇ ਫਿਰ ਕਿਸੇ ਦਾ ਬੋਲ ਰੜਕਦਾ ਹੋਏ ਨਾ ਤੇ ਉਹਦੇ ਬਾਰੇ 'ਚ ਬੰਦਾ ਉਹ ਟੁਰ ਵੀ ਜਾਏ ਤੇ ਬੰਦਾ ਆਉਂਦਾ ਗਲੋਂ ਲੱਥਾ, ਤੇ ਜਿਹਦੇ ਨਾਲ ਕੋਈ ਪਿਆਰ ਦੀ ਸਾਂਝ ਹੋਵੇ ਉਹ ਜੇ ਅਗਰ ਵਿਛੜ ਜਾਏ ਔਰ ਫਿਰ ਅਣਚਾਹਿਆ ਵਿਛੜ ਜਾਏ ਤੇ ਉਹਦਾ ਜਿਹੜਾ ਗਮ ਹੈ ਉਹਨੂੰ ਸਹਾਰਨਾ ਬੜਾ ਔਖਾ ਹੁੰਦਾ। ਤੇ ਇਹੋ ਹੀ ਗੱਲ ਸੀ ਕਿ ਜਦੋਂ ਉਹਨਾਂ ਨੇ ਕਿਤੇ, ਉਹਨਾਂ ਦਾ ਨਾਂ ਗੁਲਾਮ ਰਸੂਲ ਸੀ, ਨੰਬਰਦਾਰ ਸਨ, ਤੇ ਜਦੋਂ ਉਹਨਾਂ ਨਾਲ ਮੈਂ ਗੱਲ ਕਰਨੀ ਤੇ ਉਹਨਾਂ ਆਖਣਾ ਓਏ ਇਹਸਾਨ ਮੇਰੇ ਨਾਲ ਬੰਦੇ ਖਾਣੀ ਵੰਡ ਦੀ ਗੱਲ ਨਾ ਕਰ। ਅੱਜ ਵੀ ਉਹਨਾਂ ਦੀਆਂ ਗੱਲਾਂ ਸੁਣੀ ਦੀਆਂ ਨੇ ਜੋ ਉਹਨਾਂ ਦੱਸਿਆ ਉਸ ਵੇਲੇ, ਜੋ ਇੱਥੇ ਹਾਲ ਹੋਇਆ ਲੋਕਾਂ ਦਾ, ਲੋਕਾਂ ਨੇ ਕੀਤਾ, ਲੋਕੀ ਅੰਨੇ ਹੋ ਗਏ, ਬੋਲੇ ਹੋ ਗਏ, ਡੋਰੇ ਹੋ ਗਏ, ਡੋਰੇ ਕੱਖ ਨਹੀਂ ਸਨ ਵਹਿੰਦੇ, ਆਪਣੀ ਨਸਲ ਹੀ ਬਾਜਵਿਆਂ ਦੀਆਂ ਧੀਆਂ ਬਾਜਵੇ ਚੁੱਕੀ ਜਾਂਦੇ ਸਨ, ਕੀਮਿਆਂ ਦੀਆਂ ਧੀਆਂ ਨੂੰ ਕੀਮੇ ਚੁੱਕੀ ਜਾਂਦੇ ਸਨ, ਬਾਜਵਿਆਂ ਨੂੰ ਬਾਜਵੇ ਮਾਰੀ ਜਾਂਦੇ ਸਨ, ਕੀਮਿਆਂ ਮਤਲਬ ਇਹ ਆ ਕਿ ਅੰਨੇ ਹੋ ਗਏ ਸਨ। ਤੇ ਉਹ ਅਸਾਂ ਤੇ ਇਹ ਵੇਖਿਆ ਕਿ ਉਹ ਸਾਰਾ ਕੁਝ ਜਿਹੜਾ ਮੈਂ ਉਹਨਾਂ ਕੋਲ ਬਚਪਨ 'ਚ ਸੁਣਦਾ ਰਿਹਾ ਉਹ ਮੇਰੇ ਅੰਦਰ ਜਿਹੜਾ ਨਾ ਉਹ ਇੱਕ ਇਸ ਤਰ੍ਹਾਂ ਜਿਵੇਂ ਉਹ ਖੂਨ ਦਾ ਹਿੱਸਾ ਬਣ ਗਈ, ਉਹ ਪਿਆਰ, ਪੰਜਾਬ ਦੀ ਮੁਹੱਬਤ ਤੇ ਉਹ ਸਾਰਾ ਕੁਝ। ਤੇ ਬਸ ਇਸ ਤਰ੍ਹਾਂ ਕੀ ਤੁਹਾਨੂੰ ਦੱਸੀਏ, ਉਹ ਏਡੀ ਵੱਡੀ ਘਟਨਾ ਵਾਪਰੀ ਕਿ ਜਿਹੜੀ ਭੁੱਲਣਯੋਗ ਨਹੀਂ, ਤੇ ਜਦੋਂ ਵੀ ਉਹ ਯਾਦ ਆਉਂਦੀ ਹੈ ਤੇ ਉਹ ਬਿਲਕੁਲ ਜਿਹੜਾ ਨਾ ਅੱਖਾਂ ਰੱਤੋ ਰੱਤ ਹੋ ਜਾਂਦੀਆਂ ਨੇ। ਸੱਚਮੁੱਚ ਅੱਖਾਂ ਰੱਤੋ ਰੱਤ ਹੋ ਜਾਂਦੀਆਂ ਨੇ ਇਹ ਗੱਲਾਂ ਜਦੋਂ ਕਰਦੇ ਆ। ਮੈਂ ਵੀ ਤਾਂ ਬਾਅਦ 'ਚ ਜੰਮੀ ਆ ਤੇ ਬਾਜਵਾ ਜੀ ਮੇਰੇ ਵੀ ਵਡੇਰੇ ਇਸੇ ਤਰ੍ਹਾਂ ਹੀ ਰੋਂਦੇ ਵੇਖੇ ਨੇ। ਮੇਰੇ ਤਾਇਆ ਜੀ ਜਦੋਂ ਵੀ ਨਾਲ ਲੈਂਦੇ ਸੀ ਅੱਖਾਂ ਉਹਨਾਂ ਦੀਆਂ ਫੁੱਟ ਪੈਂਦੀਆਂ ਸੀ। ਮੇਰੇ ਪਿਤਾ ਜੀ ਗੱਲ ਕਰਦਿਆਂ ਹੀ ਉਹਨਾਂ ਦੇ ਹੰਝੂ ਆ ਜਾਂਦੇ ਸੀ ਅੱਖਾਂ ਦੇ ਵਿੱਚੋਂ, ਕਿਉਂਕਿ ਮੇਰੇ ਵਡੇਰੇ ਵੀ ਇਸ ਪਾਸਿਓ ਗੱਟੀ ਤਲਾਵੇ ਤੋਂ ਅੰਮ੍ਰਿਤਸਰ ਦੇ ਵਿੱਚ ਗਏ, ਤੇ ਰਾਹ ਦੇ ਵਿੱਚ ਦੋ ਪੁੱਤਰ ਮੇਰੀ ਦਾਦੀ ਛੱਡ ਗਈ ਸੀ। ਓਏ ਹੋਏ ਹੋਏ ਹੋਏ, ਤੇ ਮੈਂ ਆਪਣੀ ਦਾਦੀ ਨੂੰ ਵੇਖਿਆ ਉਹਨਾਂ ਦੋ ਪੁੱਤਰਾਂ ਲਈ ਰੋਂਦੇ ਆ। ਓਏ ਹੋਏ ਹੋਏ, ਛੋਟੇ ਹੁੰਦੇ ਸੀ ਮੈਂ ਕਹਿੰਦਾ ਦਾਦੀ ਤਿੰਨ ਹੈਗੇ ਨੇ ਦੋਨੋਂ ਕਿਉਂ ਰੋਂਦੀ ਆ? ਉਹ ਕਹਿੰਦੀ ਵੀ ਜਿਹੜੇ ਚਲੇ ਗਏ ਨੇ ਉਹ ਨਹੀਂ ਭੁੱਲਦੇ। ਓਏ ਹੋਏ ਹੋਏ, ਤੁਸੀਂ ਤਾਂ ਘਰ ਇੱਥੇ ਹੀ ਰਹੇ ਹੋ ਮੇਰਾ ਖਿਆਲ। ਹਾਂਜੀ, ਅਸੀਂ ਇੱਥੋਂ ਦੇ ਵਸਨੀਕ ਹਾਂ, ਪਰ ਇਹੋ ਜਿਹੇ ਪਰਿਵਾਰਾਂ ਨੂੰ ਜ਼ਰੂਰ ਤੁਸੀਂ ਕਦੇ ਨਾ ਕਦੇ ਦੇਖੇ ਹੋਣੇ ਜਿਹੜੇ ਉੱਧਰ ਉੱਜੜ ਕੇ ਆਏ ਸੀ।
ਕੁਝ ਉਹਨਾਂ ਦੀ ਕੀ ਸਥਿਤੀ ਹੈ ਇਸ ਵੇਲੇ ਜਾਂ ਉਸ ਵੇਲੇ? ਦੇਖੋ ਜੀ, ਗੱਲ ਇਹ ਹੈ ਕਿ ਜੇ ਜਦੋਂ ਵੀ ਤੁਸੀਂ ਕਿਸੇ ਨੂੰ ਉਹਦੀ ਮਰਜ਼ੀ ਦੇ ਨਾਲ, ਵੇਖੋ ਨਾ ਜੀ, ਜੱਟ ਜ਼ਿਮੀਂਦਾਰ ਲੋਕੀ ਇੱਥੋਂ 12 ਹੀ ਟੁਰ ਗਏ ਆਪਣੀ ਮਰਜ਼ੀ ਨਾਲ, ਆਪਣੀ ਜ਼ਮੀਨ ਵੇਚ ਕੇ ਕਿਸੇ ਹੋਰ ਪਿੰਡ ਜਾ ਖਰੀਦੀ, ਕੋ ਨਾਨਕੀ ਢੇਰੀ ਤੇ ਜਾ ਪਿਆ। ਲੇਕਿਨ ਜਦੋਂ ਕਿਸੇ ਨੂੰ ਉਹਦੀ ਮਰਜ਼ੀ ਦੇ ਖਿਲਾਫ ਤੇ ਉਹਨੂੰ ਧਿੱਕ ਕੇ ਉੱਥੋਂ ਕੱਢ ਦਿਓ, ਔਰ ਉਹਨੂੰ ਇਹ ਵੀ ਇਖਤਿਆਰ ਨਾ ਹੋਏ ਕਿ ਮੈਂ ਆਪਣੀ ਕੋਈ ਇੱਥੋਂ ਕੋਈ ਸ਼ੈ ਵੀ ਫੜ ਲਾਂਗਾ, ਔਰ ਉਹਨੂੰ ਇਹ ਵੀ ਡਰ ਹੋਵੇ ਕਿ ਮੈਂ ਕਿਤੇ ਇਹਨਾਂ ਦੇ ਹੱਥੋਂ ਮਾਰਿਆ ਨਾ ਜਾਵਾਂ, ਉਹ ਜਿਹੜਾ ਜਬਰ ਤੇ ਉਹ ਜਿਹੜਾ ਕਹਿਰ ਹੁੰਦਾ ਨਾ ਜੀ, ਉਹ ਨਹੀਂ ਭੁੱਲਦਾ ਸਾਰੀ ਉਮਰ। ਔਰ ਇਹੋ ਹੀ ਵਜ੍ਹਾ ਹੈ ਕਿ ਤੀਜੀ ਨਸਲ ਹੁਣ ਉੱਥੋਂ ਤੀਜੀ ਪੀੜ੍ਹੀ ਸ਼ੁਰੂ ਹੋ ਗਈ ਹੈ। ਅੱਜ ਵੀ ਨਿੱਕੇ ਨਿੱਕੇ ਬੱਚੇ ਜਿਹੜੇ ਉਧਰੋਂ ਆਉਂਦੇ ਨੇ, ਜਿਹੜੇ ਸਾਡੇ ਹੱਥਾਂ ਦੇ ਜੰਮਦੇ, ਤੇ ਉਹ ਵੀ ਆਪਣੇ ਜੱਦੀ ਪਿੰਡ ਲੱਭਦੇ ਫਿਰਦੇ ਨੇ, ਤੇ ਕਹਿੰਦੇ ਨੇ ਮੇਰੇ ਵੱਡਕੇ ਇਸ ਪਿੰਡ ਦੀ ਮਿੱਟੀ ਦੇ ਵਿੱਚ, ਉਹਨਾਂ ਦਾ ਮਤਲਬ ਇਹ ਹੈ। ਉਹ ਜਿਹੜਾ ਮਿੱਟੀ ਦਾ ਮੋਹ ਹੈ ਉਹ ਨਹੀਂ ਮੁੱਕ ਸਕਦਾ। ਹਾਂਜੀ, ਮਿੱਟੀ ਦਾ ਮੋਹ ਨਹੀਂ ਮੁੱਕ ਸਕਦਾ। ਇਹੋ ਹੀ ਮਿੱਟੀ ਹੈ ਸਾਨੂੰ ਵੀ ਪ੍ਰਦੇਸ਼ਾਂ ਦੇ ਵਿੱਚੋਂ ਖਿੱਚ ਕੇ ਇੱਥੇ ਲੈ ਕੇ ਆਈ ਹੈ। ਬੜੀ ਸਿੱਖ ਸੀ ਕਿ ਆਪਣੇ ਬਾਪ ਦਾਦੇ ਦੀ ਉਸ ਜਗ੍ਹਾ ਨੂੰ ਵੇਖੀਏ ਜਿੱਥੇ ਉਹ ਜਨਮੇ ਤੇ ਜਿੱਥੇ ਉਹ ਪਲੇ ਤੇ ਵੱਡੇ ਹੋਏ, ਤੇ ਸੱਚੀ ਉਸ ਮਿੱਟੀ ਨੂੰ ਮਿਲ ਕੇ ਨਾ ਬਾਜਵਾ ਜੀ, ਬੜਾ ਹੀ ਮਨ ਭਾਵਕ ਹੁੰਦਾ। ਅਸੀਂ ਉਸ ਪੀੜ੍ਹੀ ਦੇ ਨਹੀਂ ਆ, ਦੂਜੀ ਪੀੜ੍ਹੀ ਹੋ ਗਈ ਹੈ ਸਾਡੀ, ਪਰ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸੀ ਜਦੋਂ ਅਸੀਂ ਉਸ ਘਰ ਵਿੱਚ ਬੈਠੀ ਬਜ਼ੁਰਗ ਨੂੰ ਮਿਲੇ ਸੀ, ਜਿਹੜੀ ਉਸ ਬਜ਼ੁਰਗ ਦੀ ਨੌ ਸੀ, ਜਿਹੜੇ ਮੇਰੇ ਦਾਦਾ ਜੀ ਦੇ ਫਰੈਂਡ ਸੀ। ਹਾਂਜੀ, ਉਹਦੀਆਂ ਗੱਲਾਂ ਸੁਣ ਕੇ ਬੜਾ ਮਨ ਭਾਵਕ ਹੋਇਆ, ਸਾਰੇ ਅੱਖਾਂ ਪੂੰਝ ਰਿਹਾ ਸੀ। ਨਹੀਂ, ਗੱਲ ਅਸਲ ਇਹ ਹੀ ਹੈ ਕਿ ਤੁਸੀਂ ਵੇਖੋ ਨਾ, ਫਾਰਸੀ ਦਾ ਇੱਕ ਸ਼ੇਰ ਸੀ ਕਿ ਹੁੱਬੇ ਵਤਨ ਅਜ਼ ਮੁਲਕੇ ਸੁਲੇਮਾਨ ਖੋਸ਼ਤਰ, ਖਾਰੇ ਵਤਨ ਅਜ਼ ਸੁੰਬਲੋ ਰਿਹਾਨ ਖੋਸ਼ਤਰ, ਕਿ ਵਤਨ ਦੀ ਜਿਹੜੀ ਹੁੱਬ ਹੈ ਉਹ ਸੁੰਬਲ ਤੇ ਰਿਹਾਨ ਦੀ ਜਿਹੜੀ ਖੁਸ਼ਬੂ ਹੈ ਉਹਦੇ ਨਾਲ ਚੰਗੀ ਹੁੰਦੀ ਹੈ, ਤੇ ਵਤਨ ਦਾ ਜਿਹੜਾ ਕੰਡਾ ਹੈ, ਹਾਂਜੀ, ਉਹ ਮਤਲਬ ਇਹ ਹੈ ਕਿ ਖਾਰੇ ਵਤਨ ਨਾਲ ਸੁੰਬਲੋ ਰਿਹਾਨ ਖੋਸ਼ਤਰ, ਤੇ ਉਹ ਸੁੰਬਲ ਦੇ ਰਿਹਾਨ ਨਾਲੋਂ ਵੀ ਚੰਗਾ ਹੁੰਦਾ ਹੈ। ਯੂਸਫ ਕੇ ਬੇ ਮੁਲਕ ਮੇ ਮਿਸਰ ਬਾਦਸ਼ਾਹੀ ਮੀ ਕਰਦ ਮੀ ਗੁਫਤ ਕਨਾਨ ਬੋਧਨ ਕਨਾ ਆਪਣਾ ਮੀ ਗੁਫਤ ਗਦਾ ਬੋਧਨ ਕਨਾਨ ਖੋਸ਼ਤਰ। ਹਜ਼ਰਤ ਯੂਸਫ ਜਿਹੜੇ ਸਨ ਉਹ ਮਿਸਰ ਦੇ ਵਿੱਚ ਬਾਦਸ਼ਾਹ ਬਣੇ ਸਨ, ਲੇਕਿਨ ਉਹ ਸਾਰੀ ਉਮਰ ਆਉਂਦੇ ਰਹਿ ਕਿ ਅਗਰ ਮੈਂ ਕਨਿਆਨ ਦੀਆਂ ਗਲੀਆਂ ਦਾ ਫਕੀਰ ਹੁੰਦਾ ਤੇ ਇਹਦੇ ਤੋਂ ਚੰਗਾ ਸੀ, ਕਿਉਂਕਿ ਉਹਨਾਂ ਦੀ ਜੱਦੀ ਭੋਏ ਸੀ। ਖੈਰ, ਗੱਲ ਆਪਾਂ ਬੀਤੇ ਵੇਲਿਆਂ ਤੋਂ ਪਰਤ ਕੇ ਅਸੀਂ ਅੱਜ ਦੇ ਵੇਲਿਆਂ ਚਾਹੁੰਦੇ ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਜਿਹੜੇ ਪੰਜਾਬੀ ਨੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ, ਤੁਸੀਂ ਇਸ ਵੇਲੇ ਲਹਿੰਦੇ ਪੰਜਾਬ ਦੇ ਹੋ, ਇਸ ਵੇਲੇ ਪੰਜਾਬੀਆਂ ਦੀ ਮਾਨਸਿਕਤਾ ਕੀ ਕਹਿੰਦੀ? ਪੰਜਾਬੀਆਂ ਦੀ ਵੇਖੋ ਜੀ ਮਾਨਸਿਕਤਾ ਜਿਹੜਾ ਇੱਕ ਦੂਜੇ ਨਾਲ ਜਿਹੜੀ ਮੁਹੱਬਤ ਹੈ, ਇੱਥੇ ਜਦੋਂ ਲੋਕ ਆਉਂਦੇ ਨੇ ਤੁਹਾਡੇ ਦੋ ਸਾਰੇ ਜਥੇ ਜਾਂ ਜਿਸ ਤਰ੍ਹਾਂ ਵੀ ਯਾਤਰੀ ਆਉਂਦੇ ਨੇ, ਉਹਨਾਂ ਨੂੰ ਉੱਥੇ ਕਈ ਲੋਕ ਸਬਕ ਵੀ ਪੜ੍ਹਾਉਂਦੇ ਨੇ, ਉਹ ਆਹ ਹੋਏਗਾ ਉਹ ਹੋਏਗਾ, ਲੇਕਿਨ ਜਦੋਂ ਇੱਥੇ ਆਉਂਦੇ ਨੇ ਤੇ ਲੋਕਾਂ ਨਾਲ ਜਿਹੜੀ ਮਿਲਤ ਗਿਲਤ ਵੇਖਦੇ ਨੇ, ਇਹ ਮਿਲਤ ਗਿਲਤ ਦੇ ਪਿੱਛੇ ਉਹ ਖੂਨ ਦੀ ਸਾਂਝ ਏ, ਉਹ ਧਰਤੀ ਦੀ ਸਾਂਝ ਏ, ਉਹ ਮਿੱਟੀ ਦਾ ਮੋਹ ਹੈ, ਹੈਂਜੀ, ਕਿ ਅਸੀਂ ਇੱਕ ਮਿੱਟੀ ਦੇ ਬਣੇ ਹੋਏ ਹਾਂ, ਹੈਂਜੀ, ਔਰ ਇਸੇ ਔਰ ਉਹ ਜਿਹੜੀ ਚੀਜ਼ ਹੈ ਨਾ ਜੀ, ਉਹ ਇੰਨਾ ਚਿਰ ਕੱਢ ਨਹੀਂ ਕੋ ਸਕਿਆ। ਬੜੇ ਪ੍ਰਾਪੋਗੰਡੇ ਵੀ ਹੋਏ ਨੇ ਸਾਡੀਆਂ ਕਿਤਾਬਾਂ 'ਚ ਵੀ ਹੋਏ ਨੇ, ਤੁਹਾਡੇ ਵੱਲ ਵੀ ਹੋਏ ਨੇ, ਲੇਕਿਨ ਉਹ ਜਿਹੜਾ ਮੁਹੱਬਤ ਹੈ, ਉਹ ਧਰਤੀ ਦਾ ਜਿਹੜਾ ਮੋਹ ਹੈ ਨਾ, ਉਹ ਕੋਈ ਕੱਢ ਨਹੀਂ ਸਕਿਆ ਸਾਡੇ 'ਚੋਂ। ਉਹ ਅਸੀਂ ਜਦੋਂ ਅੱਜ ਵੀ ਮਿਲਦੇ ਹਾਂ, ਮੈਨੂੰ ਹੁਣ ਵੀ ਯਾਦ ਹੈ ਕਿ ਲਾਹੌਰ ਡੇਰਾ ਸਾਹਿਬ ਗੁਰਦੁਆਰਾ ਦੇ ਲਾਗੇ ਨਾ ਇੱਕ ਸਮਾਗਮ ਸੀ, ਤੇ ਉਹਦੇ ਜਿੰਨਾ ਲਾਹੌਰ ਦੇ ਅਸੀਂ ਥੋੜ੍ਹੇ ਬੰਦੇ ਇਨਵਾਈਟਿਡ ਸਨ ਲਾਹੌਰ ਦੇ, ਤੇ ਬਾਕੀ ਸਾਰੇ ਸਰਦਾਰ ਹੀ ਸਨ, ਤੇ ਉਹ ਮੈਂ ਕੰਪੇਅਰਿੰਗ ਉਹਦੀ ਕਰ ਰਿਹਾ ਸਾਂ, ਉਹ ਤੀਕ ਸਟੇਡੀਅਮ ਨਾਲ ਹੀ ਆ, ਤੇ ਇੱਕ ਬਾਬਾ ਜੀ ਆਉਂਦੇ ਨੇ ਸਰਦਾਰ ਜੀ,
ਯਾਰ ਮੇਰੀ ਵੀ ਗੱਲ ਸੁਣਿਆ ਜੀ, ਮੈਂ ਵੀ ਗੱਲ ਕਰਨੀ ਹੈ। ਮੈਂ ਕਿਹਾ ਜੀ ਕਰ ਲਓ ਬਾਬਾ ਜੀ। ਤੇ ਉਹ ਆਂਦੇ ਨੇ ਵੀ ਅੱਛਾ ਮੁੰਡਿਆ ਤੇਰੀ ਬਾਈ ਮਿਹਰਬਾਨੀ, ਧੰਨਵਾਦ ਤੇਰਾ। ਤੇ ਉਹ ਆਂਦੇ ਨੇ ਯਾਰ ਗੱਲ ਸੁਣੋ, ਸੁਣਦੇ ਹੋ ਗਿਣਦੇ ਹੋ, 47 ਚ ਕੁੱਟਿਆ ਤੁਸਾਂ ਵੀ ਸਾਨੂੰ ਬੜਾ ਤੇ ਅਸਾਂ ਵੀ ਬੜਾ, ਪਰ ਜਦੋਂ ਇਕੱਠੇ ਲੱਗਦੇ ਹਾਂ ਨਾਲ ਧਰਮ ਦੇ ਇੱਕੋ ਹੀ ਲੱਗਦੇ, ਅਸੀਂ ਹੈ ਇੱਕੋ ਹਾਂ। ਹਾਂਜੀ, ਤੋ ਔਰ ਹੈ ਹੀ ਇੱਕੋ ਹਾਂ। ਉਹਦੀ ਵਜ੍ਹਾ ਵੀ ਨਸਲ, ਧਰਮ, ਜੀਨ ਤੇ DNA ਇਹ ਨਹੀਂ ਬਦਲਦਾ, ਨਾ ਧਰਮ ਬਦਲਿਆ ਬਦਲਦਾ। ਹਾਂਜੀ, ਤੇ ਇਹ ਇੱਕੋ ਹੀ ਰਹਿੰਦਾ। ਔਰ ਉਹ ਜਿਹੜੀ ਅੰਦਰੋਂ ਤੁਹਾਨੂੰ ਉਹ ਹੁੱਬ ਹੁੰਦੀ ਹੈ ਨਾ ਆਪਣੀ ਨਸਲ ਦੀ, ਹਾਂਜੀ, ਉਹ ਮਤਲਬ ਚਿਣਗਾ ਮਾਰਦੀ ਹੈ, ਉਹਨੂੰ ਨਹੀਂ ਕੋਈ ਮੁਕਾ ਸਕਦਾ। ਪੌੜੀ ਸਦੀ ਲੰਘ ਗਈ ਹੈ, ਭਵਿੱਖ ਦੇ ਵਿੱਚ ਤੁਹਾਨੂੰ ਕੀ ਲੱਗਦਾ ਪੰਜਾਬ ਦਾ ਭਵਿੱਖ? ਆਉਣ ਵਾਲਾ ਵੇਲਾ ਸੁਧਾਰ ਲੱਗਦਾ ਕੋਈ? ਹਾਂ, ਕੋਈ ਸੁਧਾਰ ਹੋਣ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਸੰਭਾਵਨਾ ਵਾ, ਕਿਹੋ ਜਿਹਾ? ਹਾਂਜੀ, ਅਸਲ ਜੀ ਜਿਹੜਾ ਸੋਸ਼ਲ ਮੀਡੀਆ ਆਇਆ ਨਾ ਜੀ, ਪਹਿਲੀ ਗੱਲ ਤੇ ਵੀ ਕਿ ਇੱਕ ਦੂਜੇ ਨੂੰ, ਦੋ ਬੰਦਿਆਂ ਨੂੰ ਤੁਸੀਂ ਵੱਖਰੇ ਵੱਖਰੇ ਕਮਰਿਆਂ 'ਚ ਡੱਕ ਦਿਓ ਤੇ ਇੱਕ ਦੂਜੇ ਨਾਲ ਗੱਲ ਨਾ ਕਰਨ ਦਿਓ, ਤੇ ਉਹ ਇੱਕ ਦੂਜੇ ਨੂੰ 10-20 ਸਾਲ 40 ਸਾਲ ਉਹਨਾਂ ਨੂੰ ਵੱਖਰਿਆਂ ਕਰ ਦਿਓ, ਭਾਵੇਂ ਉਹ ਸਕੇ ਭਰਾ ਹੁਣ ਇੱਕ ਦੂਜੇ ਦਾ ਮੂੰਹ ਭੁੱਲ ਜਾਣਗੇ, ਚਿਹਰਾ ਭੁੱਲ ਜਾਣਗੇ। ਇਹ ਜਿਹੜਾ ਸੋਸ਼ਲ ਮੀਡੀਆ ਨਾ ਜੀ, ਇਹਦਾ ਇਸ ਵਜ੍ਹਾ ਨਾਲ ਇਹ ਬੜੀ ਵੱਡੀ ਰਹਿਮਤ ਹੈ ਸਾਡੇ ਤੇ, ਕਿ ਇਹਦੇ ਨਾਲ ਲੋਕੀ ਇੱਕ ਦੂਜੇ ਦੇ ਨਾਲ ਨੇੜੇ ਹੋਣੇ ਸ਼ੁਰੂ ਹੋ ਗਏ ਨੇ। ਹਾਂਜੀ, ਔਰ ਇੰਨੇ ਕੁ ਨੇੜੇ ਹੋ ਰਹੇ ਨੇ, ਫਿਰ ਆ ਕਰਤਾਰਪੁਰ ਦਾ ਲਾਂਘਾ ਖੁੱਲ ਗਿਆ ਉਹਦੇ ਨਾਲ ਹੋਰ, ਲੇਕਿਨ ਅਸਾਂ ਉੱਥੇ ਜਦੋਂ ਵੀ ਵੇਖਿਆ ਕਿਸੇ ਨੂੰ ਪਤਾ ਲੱਗਦਾ ਵੀ ਯਾਰ ਪੜਿਆਰਾ, ਮੈਂ ਮਿਸਾਲ ਦੇ ਰਿਹਾ ਕਿ ਪੜਿਆਰਾ ਦਾ ਇੱਕ ਸਰਦਾਰ ਉੱਥੇ ਆ ਰਿਹਾ, ਇੱਥੋਂ ਸਾਰਾ ਪਿੰਡ ਹੀ ਟੁਰ ਪੈਂਦਾ ਉਹਨੂੰ ਮਿਲਣ ਵਾਸਤੇ। ਹਾਂਜੀ, ਅੱਛਾ, ਇਹ ਇਸ ਗੱਲ ਦਾ ਸਬੂਤ ਦੇ ਪਿੱਛੇ ਜੇ ਇੱਥੋਂ ਦਾ ਨਾਲ ਹੀ ਇੱਥੇ ਭਾਗੋ ਵਾਲੀ ਪਿੰਡ ਹੈ, ਉੱਥੋਂ ਦਾ ਇੱਕ ਸਰਦਾਰ ਸੁਖਵਿੰਦਰ ਸਿੰਘ ਬਾਜਵਾ, ਡਾਕਟਰ ਸਾਹਿਬ ਨੇ ਉਹ ਵੀ ਪੜ੍ਹੇ ਲਿਖੇ ਬੰਦੇ, ਉਹ ਆਏ ਤੇ ਮੈਂ ਵੀ ਗਿਆ ਤੇ ਯਕੀਨ ਕਰੋ ਉਹਨਾਂ ਦੇ ਪਿੰਡ ਭਾਗੋ ਵਾਲੀ ਤੇ ਫਿਰ ਕਾਸ਼ਮ ਕੋ 15-20 ਬੰਦੇ ਹੁਣ ਜੀ ਹੋਣੇ ਨੇ ਉਹਨਾਂ ਨੂੰ ਮਿਲਣ ਗਏ ਸਰ। ਤੋ ਇਹ ਜਿਹੜੀ ਸ਼ੈ ਖੜਦੀ ਹੈ ਨਾ ਜੀ, ਇਹ ਉਹ ਅੰਦਰਲੀ ਮੁਹੱਬਤ ਹੈ ਜਿਹਨੂੰ ਇਹ ਲੋਕ ਨਹੀਂ ਮਿਟਾ ਸਕਦੇ। ਜਿੰਨਾ ਮਰਜ਼ੀ ਪ੍ਰਾਪੋਗੰਡਾ ਕਰ ਦਿਓ, ਜਿੰਨਾ ਮਰਜ਼ੀ ਕਹਿ ਲਓ ਵੀ ਜੀ ਉਹ ਮਜ਼ਬਾ ਹੈ ਤੇ ਉਹ ਜੀ ਮੇਰਾ ਤੁਹਾਡਾ ਦੁਸ਼ਮਣ ਹੈ, ਨਹੀਂ, ਅੰਦਰ ਨਹੀਂ ਮੰਨਦਾ ਕਿ ਅਸੀਂ ਇੱਕ ਦੂਜੇ ਦਾ ਦੁਸ਼ਮਣ।